لگ گئی خیام نو آگ سیدہ دے بال اینج نکھڑ گئے جیوے تسبیح دا دھاگا ترٹ گئے کدی مندر ویکھیا جی تسبیح دا دھاگا ترٹ گئے جدانے اینج کھنڈ پیندے اینج نکھڑ گئے دوویں سنی بال لبن دے واسطے ٹر پئیاں ایک سجے ٹری ایک کھبے ٹری چند قدماں تے جا کے وڈی سین دی آواز آئی کلسوم بھیڑ دو بال لب پر بیبیا دی جا کے ویکھ جی دیندی مر گئے جڑا ڈٹھا کیا ہے او لاہور والے آو دوواں بچیاں دے سینیاں تے گھوڑیاں دے سنباں دے نشان اے زیدہ دے بال گھوڑیاں سو ماتل دے درکی درکی وسدا رہے وسدا اگلے گیا دی پھر سکینہ نہیں پیدے سکی آج جدہ لوٹ پئی ہے میرے حق نہ دے دین دی رہی ہے پر میرے پر کیوں پیو دے سینے دے بغیر نظر نہیں آنی آئیے میری سین مرتلے چودھاروں ڈٹھائے نظر نہیں آئی حرکتے کہ اکبر لال سکینہ ڈٹھی را کمبی اکبر دی لاش کپے گل دی جواد آئیے پھوپھی لحظہ پہلو آئی آئی میرا زخمی سینہ چوم کے میرے سینے دا زخم صاف کر کے میرے والد اکبر ویر میرے وہد ملے آئے میں بابے نو یاسین سناور پہ بہنیا دعا منگی میرے راگ چشمر نہ میرا واسطہ ہے واسطہ واہ بھائی واہ واہ بھائی واہ سین تیری کا قبول فرما دوجی حقل میری سین عباس ویر سکینہ ڈٹھیا میں ہر پاس بولن دی پئی ہوں اور لاہور والے کئی گل زمین تو عباس دی لاش اٹھی وہ ول جڑی وہ ول اٹھی وہ ول جڑی کپے گل وچ آواز آئی سین میں دوواں بھیڑ بھیراواں دی چپ وچ چپ کر کے لہ بیٹھا ہوں پہ پوچھ دے او سکینہ کتھے میری سین ایک آواز دتی حقل دے کیا دی سکینہ میں پریشان ہاں اور آواز سنی تیرے امام امام حسین جڑا بھیڑ دی آواز سنی کپے گھر وچ آواز آئی سیدہ دا نام بول اچا وہ پیانا لگ سن گئی تیر کول میرے آ گئی میرے زخم گنے دیا خون پچھے دیا زندانہ وچ رلنے آرام کریا آدھی بابا مجبوری
ਦਰਿਆ ਦੇ ਪਾਸੇ ਮੂੰਹ ਕਰਕੇ ਆਂਦੀ ਚਾਚਾ ਜਲਦੀ ਆ ਮਸਦਾ ਰਹਿ ਆ ਗਈ ਆ ਸ਼ਾਮੇ ਗਰੀਬਾਂ ਇੱਕ ਵਾਰ ਉਹ ਬੀਬੀ ਜਿਹਦੇ ਪਰਦਿਆਂ ਦਾ ਨਿਗਰਾਨ ਹੈ ਅੱਬਾ ਜਿਹਦੇ ਰੋਹ ਤੋਂ ਜਿਹਦੇ ਖੈਮੇ ਤੋਂ ਪੱਖੀ ਨਾ ਹਨ ਪਰਵਾਦ ਕਰਦੇ ਮਲਿਕ ਸਾਹਿਬ ਮੈਨੂੰ ਮਾਫੀ ਦੇਵੇ ਆਏ ਅੱਜ ਉਹ ਸੈਨ ਸੜੀ ਹੋਈ ਖੈਮੇ ਦੀ ਚੋਕ ਜਾ ਯਤੀਮ ਇਕੱਠੇ ਕਰਕੇ ਪਹਾੜੇ ਪੈ ਦਿੰਦੀ ਬੀਬੀ ਪਹਿਲਾਂ ਚੱਕਰ ਬੱਲੀ ਆਦੀ ਆਲਾ ਵਸਦਾ ਹੈ ਸੈਨ ਦੀ ਆਵਾਜ਼ ਬੁਲੰਦ ਹੋਈ ਹੈ ਉਹ ਲਾਹੌਰ ਵਾਲੇ ਸ਼ਹਿਦਾ ਦੀ ਅੱਲਾ ਸ਼ਰਤ ਲੱਭ ਗਈ ਹੈ ਵਸਦਾ ਲੈ ਵਸਦਾ ਲੈ ਵਸਦਾ ਲੈ ਅਲ ਹਾਫਿਜ਼ ਵਲ ਹਫੀਜ਼ ਅਲ ਹਾਫਿਜ਼ ਵਲ ਹਫੀਜ਼ ਜਦ ਡਿੱਠਾ ਕਿਆ ਹੈ ਨਜਬ ਦੇ ਪਾਸੇ ਕੋ ਘੋੜਾ ਸਵਾਰ ਫਿਰ ਆਉਂਦਾ ਹੈ ਸੈਨ ਦੀ ਆਵਾਜ਼ ਯੋ ਮਫਿਜ਼ਾ ਇਹ ਘੋੜੇ ਸਵਾਰ ਨੂੰ ਆਰ ਜੇ ਲੁੱਟਣਾ ਹੋਵੇ ਜੇ ਲੁੱਟਣਾ ਹੋਵੇ ਨੂੰ ਆਰ ਕਸੀ ਲੁੱਟੇ ਗਿਆ ਘੋੜਾ ਸਵਾਰ ਨੇ ਰੁਕਿਆ ਸੈਨਾ ਦੀ ਜਾਇਬ ਜਾ ਕੇ ਆਖ ਅੱਗੇ ਨਾ ਆਵੇ ਮੈਂ ਅੱਬਾਸ ਦੀ ਭੈਣ ਜਿਹੜਾ ਸੁਣਿਆ ਨਾ ਅੱਬਾਸ ਦੀ ਭੈਣ ਨਹੀਂ ਰੁਕਿਆ ਬੀਬੀ ਆਦੀ ਅੰਮਾ ਤੂੰ ਹੱਟ ਮੈਂ ਆਪ ਰੁਕੇਂਦੀ ਹਾਂ ਮੇਰੀ ਸਹਿਬ ਕਿਹੜਾ ਕੰਮ ਕੀਤਾ ਘੋੜੇ ਦੀ ਲਗਾ ਮੈਂ ਛੱਤ ਪਾ ਕੇ ਨਹੀਂ ਘੋੜਾ ਸਵਾਰ ਅੱਗੇ ਨਾ ਆਵੀ ਮੇਰੇ ਨਾਲ ਮੇਰੀਆਂ ਫਰਜਾਈਆਂ ਜਿਨ੍ਹਾਂ ਦੇ ਸਿਰਾਂ ਤੇ ਚਾਦਰਾ ਕੋਈ ਨਹੀਂ ਮੈਂ ਬੜੀ ਮੁਸ਼ਕਲ ਦੇ ਨਾਲ ਯਤੀਮ ਸਮਾਏ ਘੋੜਾ ਸਵਾਰ ਅੱਗੇ ਨਾ ਆਵੀ ਤੈਨੂੰ ਪਤਾ ਰਹੀ ਮੈਂ ਅਲੀ ਦੀ ਧੀ ਹਾਂ ਜਿਹਨੇ ਮਾਤਮ ਕਰਨਾ ਹੈ ਘੋੜਾ ਸਵਾਰ ਅਜੇ ਕਿਸ ਦੀ ਧੀ ਹੈ ਆਦੀ ਅਲੀ ਦੀ ਧੀ ਆ ਅਜੇ ਜੇ ਮਹਿਸੂਸ ਨਾ ਕਰੇ ਵਰਡ ਸਾਹ ਕਿਸ ਦੀ ਧੀ ਹੈ ਆਦੀ ਅਲੀ ਦੀ ਧੀ ਆ ਜਦੋਂ ਨਾਮ ਹਰਸੈਨ ਆਖਿਆ ਮੈਂ ਅਲੀ ਦੀ ਧੀ ਆ ਘੋੜਾ ਸਵਾਰ ਚਿਹਰੇ ਤੋਂ ਨਕਾਬ ਹਟਾ ਕੇ ਆਦੇ ਸੁਝਾਣ ਮੈਂ ਤੇਰਾ ਬਾਬਾ ਅਲੀ ਆ ਵਸਦਾ ਰਹੇ ਵਸਦਾ ਰਹੇ ਮੈਂ ਤੇਰਾ ਬਾਬਾ ਅਲੀ ਆ ਗਿਆ ਜਿਹਦਾ ਪਤਾ ਲੱਗਿਆ ਅਲੀ ਆ ਗਿਆ ਹੈ ਲੋਹਾ ਬੁਲੰਦ ਹੋ ਗਿਆ ਹੈ ਵਾਹ ਅਲੀਆ ਵਾਹ ਹੁਸੈਨਾ ਵਾਹ ਹਿਜਾਬਾ ਜਿਹਦਾ ਸੁਣਿਆ ਬਾਬਾ ਆ ਗਿਆ ਹੈ ਅਕਲ ਦੇ ਕਹਿ ਦੀਏ ਬੀਬੀਆਂ ਕਿਸੇ ਕੋਲ ਚਾਦਰ ਹੈ ਤਾਂ ਮੈਂ ਗੁੜੇ ਹੋ ਮੇਰਾ ਬਾਬਾ ਅਲੀ ਆ ਗਿਆ ਵਸਦਾ ਰਹੇ ਵਸਦਾ ਰਹੇ ਆਖਰੀ ਸਤਰ ਸੁਣ ਲਈ ਜਿਹੜਾ ਪਤਾ ਲੱਗੇ ਅਲੀ ਆ ਗਿਆ ਇਹ ਚੌਗਿਰ ਤੋਂ ਹਲਕਾ ਬਣ ਗਿਆ ਹੈ ਕੋਈ ਬੀਬੀ ਆ ਕੇ ਆਦੀ ਮੌਲਾ ਤੇਰੇ ਅਕਬਰ ਦਾ ਅਰਮਾਨ ਕੋਈ ਬੀਬੀ ਆ ਕੇ ਆਦੀ ਮੌਲਾ ਤੇਰੇ ਕਾਸਮ ਦਾ ਅਰਮਾਨ ਕੋਈ ਬੀਬੀ ਆ ਕੇ ਆਦੀ ਮੌਲਾ ਤੇਰੇ ਲੋਹੇ ਦਾ ਅਰਮਾਨ ਮੌਲਾ ਤੇਰੇ ਅਬਾਸ ਦਾ ਅਰਮਾਨ ਹਰ ਬੀਬੀ ਆਪਣਾ ਆਪਣਾ ਵੈਣ ਵੀ ਕਰਦੀ ਡਿੱਠਾ ਕਿਆ ਹੈ ਹੁਸੈਨ ਦੀ ਧੀ ਇੱਕ ਪਾਸੇ ਖੜੋ ਕੇ ਰੋਂਦੀ ਪਈ ਅਲੀ ਪਰ ਮੇਰੇ ਸ਼ਕੀਨਾ ਹਰ ਮਜ਼ਦੂਰ ਮੇਰੇ ਕੋਲ ਆਈ ਤੂੰ ਕਿਉਂ ਨਹੀਂ ਆਈ ਰੋ ਗਿਆ ਜੀ ਬਾਬਾ ਫੁੱਫੀ ਜ਼ੈਨਬ ਹੈ ਅਮੀਰ ਦੀ ਧੀ ਮੈਂ ਗਰੀਬ ਦੀ ਧੀ ਆ ਬਾਬਾ ਅੱਜ ਪੱਕ ਹੋ ਗਿਆ ਏ ਆਪਣੀ ਧੀ ਬੁਲਾਈ ਨਜਫ ਤੋਂ ਆ ਗਿਆ ਏ ਪੈਸੀ ਮੇਰਾ ਮੇਰਾ ਬਾਬਾ ਗੁਰਬਤ ਹੋ ਕੇ ਡੇਂਦਾ ਰਿਹਾ ਸਰਕਾਰੀ ਅਲੀ ਅਲੈਹ ਸਲਾਮ ਘੋੜੇ ਤੋਂ ਲੱਥੇ ਸ਼ਕੀਨਾ ਨੂੰ ਚਾਇਆ ਏ ਹਾਂ ਦੇ ਨਾਲ ਲਾਏ ਸ਼ਕੀਨਾ ਨਿੱਕੀਆਂ ਨਿੱਕੀਆਂ ਬਾਵਾਂ ਬਾਬੇ ਦੇ ਗੱਲ ਚ ਪਾਇਆ ਰੋ ਕੇ ਆਦੀਏ ਬਾਬਾ ਬੜੇ ਧੋਖੇ ਬੜੇ ਅਰਮਾਨ ਪਰ ਇੱਕ ਇਹ ਜਦ ਰਹੇ ਜਿਹੜਾ ਕਬਰ ਚ ਵੀ ਨਹੀਂ ਭੁੱਲਣਾ ਹਸ਼ਰ ਚ ਵੀ ਨਹੀਂ ਭੁੱਲਣਾ ਸਹੀ ਰੋ ਕੇ ਆਦੇ ਉਹ ਮੇਰੀ ਧੀ ਕਿਹੜਾ ਦੁਖੀ ਰੋ ਕੇ ਆਦੀ ਹੈ ਮੈਂ ਕਹੂੰ ਅਕਬਰ ਦੀ ਜਾ ਖੀਰ ਦੇ ਮਰ ਤਮਾਚੇ ਮਾਰੇ ਮੈਂ ਪਿਉ ਦੀ ਲਾਸ਼ ਗੁਹਾ ਠਰਾਇਆ ਮੇਰੇ ਨੀਲੇ ਥਾਏ ਰੁਖ ਅਨਕੂ